कि साधु की पहचान जिहड़ी है किस तरह की जाए। साधु की पहचान भी रब की बख्शिश तो बिना नहीं हुंदी। पहली गल कि साधु के दर्शन रब की बख्शिश बिना नहीं जे हुंदे। दूजी गल, साधु नूं पहचानना भी कोई सौखी गल नहीं है। ते तीसरी गल, साधु की संगत विच उही रह सकदा है जिहड़ा मर्जी बढ़ाए। रब की बख्शिश होवे तां ही हुंदियां ने। Many of us, most of us look with these eyes externally and we judge people. मैं बेनती करा साधु संगत भी ਇਹ ਪਹਿਚਾਣਿਆ ਉਹਨਾਂ ਕੋਲੋਂ ਜਾਂਦਾ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਗੁਰੂ ਨਾਨਕ ਦਾ ਹੱਥ ਹੈ। Without God's grace you cannot even recognize a saint. I want to explain this through a little story from the life of a great Gursikh whose name is ਭਾਈ ਵੀਰ ਸਿੰਘ। ਪਿਆਰਿਓ, ਭਾਈ ਵੀਰ ਸਿੰਘ ਨਾਮ ਰਸ ਦੇ ਵਿੱਚ ਭਿੱਜੀ ਹੋਈ ਇੱਕ ਆਤਮਾ ਹੈ। ਭਾਈ ਵੀਰ ਸਿੰਘ is drenched in God's name. ਭਾਈ ਵੀਰ ਸਿੰਘ ਜੀ ਰੋਜ਼ ਹਰਮੰਦਰ ਸਾਹਿਬ ਦੇ ਅੰਦਰ ਜਾ ਕੇ ਕੀਰਤਨ ਸੁਣਦੇ ਹੁੰਦੇ ਸੀ। He used to go every day, sit inside ਹਰਮੰਦਰ ਤੇ ਬਹੁਤ ਰਸ ਬਣਦਾ ਸੀ। ਕੀਰਤਨ ਬੈਠੀਆਂ ਤੇ ਝੂਮਦੇ ਹੋਣਾ, ਉਦੋਂ ਰਬਾਬੀ ਕੀਰਤਨ ਕਰਦੇ ਹੁੰਦੇ ਸੀ। ਤੇ ਜਦੋਂ ਰਬਾਬੀਆਂ ਨੇ ਕੀਰਤਨ ਕਰਨਾ ਤਾਂਤੀ ਸਾਜ਼ਾਂ ਨਾਲ ਭਾਈ ਸਾਹਿਬ ਜੀ ਦੇ ਅੰਦਰ ਖੇੜਾ ਪੈਦਾ ਹੋਣਾ। ਭਾਈ ਵੀਰ ਸਿੰਘ used to sit inside ਹਰਮੰਦਰ ਸਾਹਿਬ and when he was listening to kirtan, the rababis would do kirtan with tanti saj, with stringed instruments, and he would feel so much joy inside. ਇੱਕ ਦਿਨ ਕੀਰਤਨ ਸੁਣਦਿਆਂ ਅੰਦਰ ਸੋਕਾ ਪੈ ਗਿਆ। ਫੁਰਨੇ ਜਿਹੜੇ ਆ ਉਹਨਾਂ ਦਾ ਇਹ ਅੰਦਰ ਬਹੁਤ ਤੇਜ਼ ਤਰਾਰ ਚੱਲ ਪਿਆ। ਮਨ ਲੱਗਾ ਕੋਈ ਨਹੀਂ। ਇੱਕ ਦਿਨ, 2 ਦਿਨ, 3 ਦਿਨ, 4 ਦਿਨ, ਜਦੋਂ 5ਵਾਂ ਦਿਨ ਆਇਆ, ਭਾਈ ਵੀਰ ਸਿੰਘ ਜੀ ਉੱਠ ਕੇ ਉਸ ਮਹਾਂਪੁਰਸ਼ ਕੋਲ, ਉਸ ਸਾਧੂ ਕੋਲ ਚਲ ਗਏ ਜਿਨ੍ਹਾਂ ਦੀ ਸੰਗਤ ਕਰਦੇ ਸੀ। ਭਾਈ ਵੀਰ ਸਿੰਘ every day would go to Harmandir Sahib, listen to kirtan. But once he was sitting there listening to kirtan and he couldn't focus. He couldn't focus one day, he couldn't focus the next day, he couldn't focus the 3rd day. On the 5th day he went to go and see the saint who he used to do sangat of. ਜਾ ਕੇ ਤੇ ਮਹਾਂਪੁਰਸ਼ਾਂ ਨੂੰ ਨਮਸਕਾਰ ਕੀਤੀ ਤੇ ਮਹਾਂਪੁਰਸ਼ਾਂ ਨੇ ਆਖਿਆ, ਕਹਿੰਦੇ ਭਾਈ ਸਾਹਿਬ ਕਿਵੇਂ ਹੋਣਾ? ਭਾਈ ਸਾਹਿਬ ਨੇ ਆਖਿਆ, ਮਹਾਂਪੁਰਸ਼ੋ ਸਾਈਂ ਵਾਲਿਓ, ਅੰਦਰ ਦਾ ਰਸ ਟੁੱਟ ਗਿਆ। ਇਹੀ ਕੰਮ ਹੁੰਦਾ ਸਾਧੂਆਂ ਦਾ। ਅੰਦਰ ਦਾ ਰਸ ਟੁੱਟ ਗਿਆ, ਕਿਰਪਾ ਕਰੋ, ਮਿਹਰ ਕਰੋ, ਤੁਹਾਡੀ ਗੁਰੂ ਨਾਨਕ ਦੇ ਨਾਲ ਬਣੀ ਹੈ, ਕਿਰਪਾ ਕਰੋ ਮੇਰੇ ਅੰਦਰ ਦਾ ਰਸ ਜਿਹੜਾ ਉਹ ਫੇਰ ਚਲਾਓ। ਭਾਈ ਵੀਰ ਸਿੰਘ ਜੀ bows down, tears running out of his eyes, and he says to that saint, he says, my inside is drying up. I cannot feel that ecstasy, I cannot feel that joy which I used to. And at that time ਮਹਾਂਪੁਰਸ਼ਾਂ ਨੇ ਹੱਸ ਕੇ ਆਖਿਆ, ਕਹਿੰਦੇ ਕਿੱਥੇ ਜਾ ਕੇ ਤੇ ਸਿਮਰਨ ਕਰਦਾ ਹੈ, ਕਿੱਥੇ ਜਾ ਕੇ ਤੂੰ ਮੈਡੀਟੇਸ਼ਨ ਕਰਦਾ ਹੈ? ਭਾਈ ਵੀਰ ਸਿੰਘ ਜੀ ਨੇ ਆਖਿਆ, ਹਰਮੰਦਰ ਸਾਹਿਬ 'ਚ। That sant, that saint said, where do you go and meditate? He says, in ਹਰਮੰਦਰ ਸਾਹਿਬ। ਭਾਈ ਵੀਰ ਸਿੰਘ ਜੀ ਨੇ ਜਦੋਂ ਇਹ ਗੱਲ ਆਖੀ ਨਾ ਤੇ ਉਹ ਸੰਤ ਨੇ ਹੱਸ ਕੇ ਆਖਿਆ, ਕਹਿੰਦੇ ਚੱਲਿਆ, ਤੈਨੂੰ ਕੌਣ ਕਹਿੰਦਾ ਆ ਵੇ ਹਰਮੰਦਰ ਵਿੱਚ ਜਾ ਕੇ ਤੇ ਬੈਠ। ਸਿਮਰਨ ਜਿਹੜਾ ਉਹ ਤੇ ਇਕਾਂਤ ਵਿੱਚ ਕੀਤਾ ਜਾਂਦਾ। ਕਿ ਦੁਨੀਆ ਦੇ ਲੋਕਾਂ ਨੂੰ ਪਤਾ ਹੀ ਨਹੀਂ ਸਾਧੂ ਦੀ ਝਿੜਕ ਦੇ ਵਿੱਚ ਕਿਹੜਾ ਸਵਾਦ ਹੈ। ਉਹਦੇ ਵਿੱਚ ਇੱਕ ਵੱਖਰਾ ਸਵਾਦ ਹੁੰਦਾ ਹੈ। ਲੋਕੀ ਕਹਿੰਦੇ ਕਿ ਸਾਧ ਝਿੜਕਦਾ ਪਿਆ, ਉਹਨਾਂ ਨੂੰ ਇਹ ਨਹੀਂ ਪਤਾ ਸਾਧੂ ਅੰਦਰ ਦੇ ਹੰਕਾਰ ਨੂੰ ਧੋ ਕੇ ਇਹਨੂੰ ਪਵਿੱਤਰ ਕਰਦਾ ਪਿਆ। Even when a saint is telling us off, there is something in that. ਸੰਤ ਤਾਂ ਝਿੜਕਦਾ, ਉਹਨਾਂ ਨੇ ਤੁਹਾਨੂੰ ਕੁਝ ਦੇਣਾ ਹੁੰਦਾ। ਤਾਂ ਸੰਤ ਝਿੜਕਦਾ ਵੀ ਤੇਰਾ ਅੰਦਰ ਨਿਰਮਲ ਹੋ ਜਾਏ, ਮੇਰੇ ਅੰਦਰ ਜਿਹੜੀ ਖੁਮਾਰੀ ਹੈ ਮੈਂ ਤੈਨੂੰ ਦੇ ਸਕਾਂ। ਖੈਰ ਉਹ ਸੰਤ ਨੇ ਝਿੜਕਿਆ। That sant, that saint, he told off Bhai Veer Singh. He said, why do you go and sit in Harmandir Sahib? When you do meditation, you sit by yourself. ਕੱਲਿਆਂ ਜਾ ਕੇ ਬੈਠ। ਭਾਈ ਵੀਰ ਸਿੰਘ ਜੀ ਨੇ 7 ਬਚਨ ਆਖਿਆ। ਭਾਈ ਵੀਰ ਸਿੰਘ ਜੀ ਰਾਮ ਬਾਗ ਵਿੱਚ ਚਲੇ ਗਏ। There is a garden in Amritsar called ਰਾਮ ਬਾਗ। ਰਾਮ ਬਾਗ ਵਿੱਚ ਜਾ ਕੇ ਬਹਿ ਗਏ। 1 ਦਿਨ, 2 ਦਿਨ, 3 ਦਿਨ, ਚੌਥੇ ਦਿਨ ਨੂੰ ਰਸ ਫੇਰ ਬਣਨ ਲੱਗ ਪਿਆ। Sat there, started meditating. ਗੁਰਮੰਤਰ ਜਪਿਆ ਖੂਬ ਉੱਥੇ ਬੈਠ ਕੇ। Kept meditating upon the ਗੁਰਮੰਤਰ again and again and again and again. After about a week, he felt that same ecstasy inside. ਪਿਆਰਿਓ, ਜਦੋਂ ਹਫਤਾ 2 ਹਫਤੇ ਖੇਡ ਬਣੀ, ਫੇਰ ਸੋਕਾ ਪੈ ਗਿਆ। After 2 weeks, he lost that same ecstasy, that same anand, that same thing he could feel inside the bliss. ਜਦੋਂ ਰਾਮ ਬਾਗ ਵਿੱਚ ਬੈਠੀਆਂ ਸੋਕਾ ਪੈ ਗਿਆ, ਫਿਰ ਮਹਾਂਪੁਰਸ਼ਾਂ ਦੇ ਕੋਲ ਭੱਜ ਗਏ। ਫਿਰ ਜਾ ਕੇ ਮੱਥਾ ਟੇਕਿਆ, ਕਹਿੰਦੇ ਮਹਾਂਪੁਰਸ਼ੋ ਸੋਕਾ ਫੇਰ ਪੈ ਗਿਆ ਅੰਦਰ। ਸਾਈਂ ਵਾਲਿਓ ਕਿਰਪਾ ਕਰੋ, ਮੇਰੇ ਸਿਰ ਤੇ ਹੱਥ ਰੱਖੋ। ਖੈਰ ਪਿਆਰਿਓ, ਭਾਈ ਵੀਰ ਸਿੰਘ ਹੀ ਇਜ਼ ਕ੍ਰਾਈਂਗ। ਸਾਨੂੰ ਤਾਂ ਦੁੱਖ ਉਦੋਂ ਲੱਗਦਾ ਨਾ ਜਦੋਂ ਘਰ ਦੀਆਂ ਚਾਬੀਆਂ ਗਵਾਚ ਜਾਣ, ਤੇ ਜਿਹਨੂੰ ਦਰਗਾਹ ਦੀ ਚਾਬੀ ਗਵਾਚ ਜਾਏ ਉਹਨੂੰ ਕਿਹੋ ਜਿਹਾ ਦੁੱਖ ਲੱਗੇ। Someone who goes crazy in God's love, that is a different type of insanity. And if someone loses God's name, imagine someone who is
ਕੰਪਲੀਟਲੀ ਜੁੜਿਆ ਹੋਇਆ, ਜਿਹੜਾ ਜੁੜਿਆ ਹੋਇਆ ਜਦੋਂ ਉਹਦੇ ਅੰਦਰ ਤੋਟ ਪੈਂਦੀ ਹੈ ਨਾ, ਫਿਰ ਉਹ ਤਰਲੋ ਮੱਛੀ ਹੁੰਦਾ। ਇਨ ਪੰਜਾਬੀ ਦੇ ਸਹੀ to cry out like a fish। ਭਾਈ ਵੀਰ ਸਿੰਘ ਜੀ ਤਰਲੋ ਮੱਛੀ ਹੋ ਕੇ ਕਹਿੰਦੇ ਇਹ ਸਾਈਂ ਵਾਲਿਓ ਮਿਹਰ ਕਰੋ, ਸਿਰ ਤੇ ਹੱਥ ਰੱਖੋ। ਉਸ ਵੇਲੇ ਉਹਨਾਂ ਨੇ ਹੱਸ ਕੇ ਆਖਿਆ, ਕਹਿੰਦੇ ਕਿੱਥੇ ਭਜਨ ਕਰਦਾ ਆ? ਕਹਿੰਦੇ ਮੈਂ ਰਾਮ ਬਾਗ ਵਿੱਚ ਬਹਿੰਦਾ। ਕਹਿੰਦੇ ਝੱਲਿਆ, ਗੁਰੂ ਰਾਮਦਾਸ ਦੇ ਦਰਬਾਰ ਨੂੰ ਛੱਡ ਕੇ ਕੌਣ ਕਹਿੰਦਾ ਤੈਨੂੰ ਰਾਮ ਬਾਗ ਵਿੱਚ ਚਲੇ ਜਾ? ਡਿੱਠੇ ਸੱਬੇ ਥਾਮ ਨਹੀਂ ਤੁਧ ਜੇ ਆ, ਬੱਦੋ ਪੁਰਖ ਵਿਦਾਤੇ ਤਾਂ ਤੂੰ ਸੋਇਆ, ਵਸਤੀ ਸਗਨ ਪਾਰ ਅਨੂਪ ਰਾਮਦਾਸਪੁਰ ਹਰ ਹਾਂ, ਨਾਨਕ ਕਸਮਲ ਜਾਏ ਨਾ ਹੈ ਰਾਮਦਾਸ ਸਰ। ਉਸ ਹਰਮੰਦਰ ਨੂੰ ਛੱਡ ਕੇ ਤੂੰ ਰਾਮ ਬਾਗ ਵਿੱਚ ਕਿਉਂ ਬੈਠਾ? When ਭਾਈ ਵੀਰ ਸਿੰਘ ਜੀ said that, he says, when his son says to him, he says, where do you meditate now? He says, in Ram Bagh. He says, oh mad person, why do you go and sit in Ram Bagh? Why don't you go to Harmandir Sahib? ਉਸ ਵੇਲੇ ਭਾਈ ਵੀਰ ਸਿੰਘ ਨਾ ਅੱਖਾਂ ਵਿੱਚ ਪਾਣੀ ਆ ਗਿਆ, ਫਿਰ ਚੁੱਕ ਕੇ ਕਹਿੰਦੇ ਮੈਨੂੰ ਕੋਈ ਸਮਝ ਨਹੀਂ, ਮੇਰੀ ਮੱਤ ਹੈ ਨਹੀਂ, ਮੈਨੂੰ ਦੱਸ ਦਿਓ ਮੇਰੇ ਕੋਲੋਂ ਗਲਤੀ ਕੀ ਹੋਈ। Tell me what have I done wrong? I don't know। ਭਾਈ ਵੀਰ ਸਿੰਘ ਜੀ fell down, he says, ਮੈਨੂੰ ਕੋਈ ਨਹੀਂ ਪਤਾ। ਮਹਾਂਪੁਰਸ਼ਾਂ ਨੇ ਆਖਿਆ, remember what I'm talking about? I'm talking about not being able to recognize a saint। ਉਸ ਮਹਾਂਪੁਰਸ਼ ਨੇ ਆਖਿਆ, ਕਹਿੰਦੇ ਭਾਈ ਵੀਰ ਸਿੰਘ, ਕਹਿੰਦੇ ਜਦੋਂ ਤੂੰ ਹਰਮੰਦਰ ਵਿੱਚ ਬੈਠਾ ਸੀ ਨਾ, ਤੈਨੂੰ ਚੇਤਾ ਕਿ ਦੋ ਬਜ਼ੁਰਗ ਗੱਲਾਂ ਕਰਦੇ ਸੀ, ਉਹਨਾਂ ਦੇ ਦਾੜੇ ਚਿੱਟੇ ਸੀ ਤੇ ਉਹ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਸੀ, ਕੀਰਤਨ ਚੱਲ ਰਿਹਾ ਸੀ ਤੇ ਉਹ ਆਪਸ ਵਿੱਚ ਬੋਲਦੇ ਪਏ ਸੀ। ਭਾਈ ਸਾਹਿਬ ਜੀ ਕਹਿੰਦੇ ਹਾਂ ਮੈਨੂੰ ਯਾਦ ਹੈ। ਕਹਿੰਦੇ ਚੇਤਾ ਤੂੰ ਕੀ ਸੋਚਿਆ ਸੀ? ਭਾਈ ਵੀਰ ਸਿੰਘ ਜੀ ਨੇ ਸੱਚ ਦੱਸ ਦਿੱਤਾ। ਕਹਿੰਦੇ ਮਹਾਂਪੁਰਸ਼ੋਂ ਉਸ ਵੇਲੇ ਮੈਂ ਇਹ ਸੋਚਿਆ ਕਿ ਇਹਨਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਪਰ ਇਹਨਾਂ ਨੂੰ ਕੀਰਤਨ ਵਿੱਚ ਬਹਿਣਾ ਨਹੀਂ ਆਇਆ। ਮਹਾਂਪੁਰਸ਼ਾਂ ਨੇ ਹੱਸ ਕੇ ਆਖਿਆ, ਕਹਿੰਦੇ ਉਹ ਜਿਹੜੇ ਦੋ ਬੈਠੇ ਸੀ ਨਾ, ਉਹਨਾਂ ਦੇ ਰੋਮ ਰੋਮ ਵਿੱਚ ਨਾਮ ਚੱਲਦਾ ਸੀ। ਜਿਹੜੇ ਆਪਸ ਵਿੱਚ ਗੱਲਾਂ ਕਰਦੇ ਸੀ ਨਾ, ਉਹ ਗੱਲਾਂ ਵੀ ਕਰਦੇ ਆ। ਤੂੰ ਤਾਂ ਕੀਰਤਨ ਉਦੋਂ ਸੁਣਦਾ ਹੈ ਜਦੋਂ ਕੋਈ ਸਾਜ਼ ਲੈ ਕੇ ਕਰਦਾ ਆ। ਉਹਨਾਂ ਦੇ ਅੰਦਰ 24 ਘੰਟੇ ਕੀਰਤਨ ਹੋ ਰਿਹਾ, ਜਿਨ੍ਹਾਂ ਬਾਰੇ ਤੂੰ ਮਾੜਾ ਫੁਰਨਾ ਬਣਾ ਲਿਆ ਸੀ। ਕਹਿੰਦੇ ਇਸੇ ਮਾੜੇ ਫੁਰਨੇ ਕਰਕੇ ਤੇਰਾ ਅੰਦਰ ਡੋਲ ਗਿਆ। ਭਾਈ ਵੀਰ ਸਿੰਘ ਜੀ ਏਡੀ ਵੱਡੀ ਸ਼ਖਸੀਅਤ, ਪਰ ਸੱਚੀ ਗੱਲ ਹੈ ਰੱਬ ਦੀ ਮਿਹਰ ਹੋਵੇ ਫੇਰ ਹੀ ਸਾਈਂ ਵਾਲੇ ਜਿਹੜੇ ਪਹਿਚਾਣੇ ਜਾਂਦੇ, ਮਹਾਂਪੁਰਸ਼ ਪਹਿਚਾਣੇ ਜਾਂਦੇ। ਇਹ ਭਾਈ ਸਾਹਿਬ ਜੀ ਦੀ ਉਹਨਾਂ ਦੀ ਰੂਹਾਨੀਅਤ ਦੇ ਉੱਤੇ ਤਰਕ ਨਹੀਂ। ਭਾਈ ਸਾਹਿਬ ਬੜੇ ਉੱਚੇ ਨੇ, ਪਰ ਸੱਚੀ ਗੱਲ ਹੈ ਗੁਰੂ ਨਾਨਕ ਦੀ ਮਿਹਰ ਤੋਂ ਬਿਨਾਂ ਗੁਰੂ ਨਾਨਕ ਦੇ ਪਿਆਰੇ ਪਹਿਚਾਣੇ ਨਹੀਂ ਜਾਂਦੇ। At that moment, that Sant said to him, he said, Veer Singh, when you first sat in Harmandir Sahib, one day you were listening to Kirtan and you looked round and two old men with white beards were talking and you thought, these people are so old, but they don't even know how to sit in Kirtan. That Sant says both of them had Kirtan running through each one of the hairs of their body. Gurmukh rom rom har pyave. Those people who you said don't know how to sit in Kirtan, that Sant says to Bhai Veer Singh, he says, Veer Singh, those people who you had that bad thought about, they were so connected to God. Each one of their hairs is doing Kirtan. Each one of their pores is doing Kirtan. And that is what I'm saying to you today. Without the grace of God, you cannot even recognize a saint. ਉਹ ਅੱਖ ਜਿਹੜੀ ਆ ਉਹਦੇ ਵਾਸਤੇ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੋ ਐਸੀ ਅੱਖ ਮਿਲ ਜਾਏ ਜਿਹਦੇ ਨਾਲ ਸਾਧੂ ਦੀ ਪਹਿਚਾਨ ਹੋਵੇ।